ਬੜਾ ਤਾਂ ਪੁੰਡੀ ਰੋਗ ਤਾਂ ਵੀਰਜੀ ਇਹ ਪੁੰਡੀ ਨਹੀਂ ਹੈ ਇਹ ਸ਼ੈਂਪੀ ਦੀ ਦੱਡੀ ਹੈ ਵਾਈ ਯੂ ਸਟਾਪ ਇਨ ਦਸ ਥੋੜਾ ਤਾਂ ਮਿਰਚਾਂ ਮਾਰਨੀ ਹੈ ਕਾਗਜ਼ ਕੱਢੋ ਗੱਡੀ ਦੇ ਪੇਪਰ ਤਾਂ ਸਾ ਕੋਲ ਪੂਰੇ ਜੇ ਆਲੋ ਬਸ਼ਾ ਚੈੱਕ ਕਰ ਲੋ ਚੈੱਕ ਕਰੋ ਸ਼ੇਰੇ ਬਟ ਹਰੀ ਅਪ ਕਰਨਾ ਵੀਰਜੀ ਕਿਉਂ ਬੜੀ ਕਾਲੀ ਹੈ ਤੈਨੂੰ ਗਾ ਜਾ ਕੇ ਸ਼ੋਰਾ ਲੱਗਣੇ ਆ ਸ਼ੋਰਾ ਤਾਂ ਵੀਰ ਜੀ ਵੈਸੇ ਵੀ ਅੱਜ ਕੱਲ ਬਹੁਤ ਮਹਿੰਗਾ ਹੋ ਗਿਆ ਜੇ ਅਸਾ ਤਾਂ ਅੱਜ ਕੱਲ ਵਿਆਹ ਸ਼ਾਦੀਆਂ ਦੇ ਵਿੱਚ ਮੂੰਗਫਲੀ ਦੇ ਦਾਣੇ ਨਾਲ ਹੀ ਕੰਮ ਸਾਰ ਛੱਡੀ ਦਾ ਡੈਡੀ ਕੀ ਗੱਲਾਂ ਕਰਦੇ ਪਏ ਹੋ ਵੀਰ ਜੀ ਨੇ ਸਿੱਧਾ ਸਿੱਧਾ ਕਹੋ ਨਾ ਕਿ ਸ਼ੈਂਪੇਨ ਏਅਰਪੋਰਟ ਤੇ ਜਾਣਾ ਹੈ ਉੱਥੋਂ ਕੈਨੇਡਾ ਦੀ ਫਲਾਈਟ ਪਕੜਨੀ ਹੈ ਉਹਦੇ ਪੇਪਰ ਤਾਂ ਪੂਰੇ ਆ ਮੀ ਸ਼ੈਂਪੀ ਦੋਈ ਤੂੰ ਕੈਨੇਡਾ ਪਾਸਪੋਰਟ ਐਦਾਂ ਕਿੱਦਾਂ ਕੈਨੇਡਾ ਚਲੋ ਪਹਿਲਾਂ ਟ੍ਰਿਪਲ ਸਵਾਰੀ ਦਾ ਚਲਾਨ ਕਰਾਓ ਚਲੋ ਟ੍ਰਿਪਲ ਸਵਾਰੀ ਕਿਵੇਂ ਅਸਲ ਤਾਂ ਦੋ ਜਣੇ ਜੇ ਦੋ ਜਣੇ ਤੁਸੀਂ ਤੇ ਤੀਜਾ ਤੁਹਾਡਾ ਗੌਡ ਆ ਕੀ ਲਿਖਿਆ ਪਿੱਛੇ ਕਿ ਗੌਡ ਅਸਾਂ ਦੇ ਨਾਲ ਹੈ ਹੋਏ ਨਾ ਤਿੰਨ ਜਣੇ ਪਰ ਵੀਰ ਜੀ ਗੌਡ ਤਾਂ ਸਭ ਦੇ ਨਾਲ ਹੁੰਦਾ ਜੇ ਨਾ ਭਾਈ ਮੇਰਾ ਤਾਂ ਹੈ ਨਹੀਂ ਮੇਰਾ ਤਾਂ ਬੁਰਾ ਹਾਲ ਹੈ ਕੱਢੋ ਪੈਸੇ 500 ਵੀਰ ਜੀ ਐਦਾਂ ਕਰੋ ਰੇਟ ਤੈਅ ਕਰ ਲੈਂਦੇ ਹਾਂ ਥੋੜਾ ਜਿਹਾ ਘੱਟ ਕਰ ਲਓ ਉਹ ਪੰਜਾਬ ਪੁਲਿਸ ਦਾ ਭਾ ਕਰ ਰਿਹਾ ਉਹ ਤੂੰ ਹੜਬਾ ਦੇ ਨਾ ਖਾਲੀ ਮੈਥੋਂ ਏ ਹੜਬਾ ਕੀ ਹੁੰਦੀ ਹੈ ਨਾ ਤੂੰ ਪੁੱਛ ਕੇ ਅੰਬ ਲੈਣਿਆ ਕਰਦੇ ਕਦੇ ਪੈਸੇ ਵੀਰ ਜੀ ਬਦਤਮੀਜ਼ੀ ਨਾਲ ਦਲ ਨਹੀਂ ਕਰਨੀ ਅਸਾਂ ਦੇ ਨਾਲ ਹੈ ਤੇ ਜੇ ਹਵਲਦਾਰ ਤੇ ਰੇਟ ਮੰਨ ਰਹੇ ਜੇ ਇਨਸਪੈਕਟਰ ਵਾਲਾ ਹਵਲਦਾਰ ਦੱਸਾ ਤੇ ਹਵਲਦਾਰ ਰਾਜਾ ਬੇਟਾ ਦੇ ਹਿੱਕ ਚਾਂਟ ਚਾਂਟੇ ਚਾਹੇ ਤੋ ਮਾਰ ਲੋ ਪਰਸਨ ਨੂੰ ਕੈਨੇਡਾ ਜਾਣ ਦੇ ਪਲੀਜ਼ ਫਿਲਹਾਲ ਤਾਂ ਤੂੰ ਬਾਂਡੇ ਚੱਲੇਗਾ 4 ਦਿਨ ਅੰਦਰ ਰਹੇਗਾ ਨਾ ਆਪੇ ਤੇਰਾ ਡੈਡੀ 500 ਦਾ 2500 ਲੈ ਕੇ ਆਊ ਹਵਲਦਾਰ ਰਾਜਾ ਬੇਟਾ ਦੇ ਦੋ ਚਾਂਟੇ ਡੈਡੀ ਕੀ ਕਰਦੇ ਪਏ ਨੇ ਡੈਡੀ ਕੀ ਕਰਦੇ ਪਏ ਹੋ ਡੈਡੀ ਡੈਡੀ ਇਹਨਾਂ ਨੂੰ ਰੋਕੋ ਨਾ ਪਲੀਜ਼ ਕੈਨੇਡਾ ਜਾਣਾ ਹੈ ਓਏ ਤੂੰ ਚੁੱਪ ਨਹੀਂ ਕਰ ਸਕਦਾ ਸੀ ਨਾ ਮੁਰਾਦਾ ਹੁਣ ਬਾਹਰ ਦੀ ਜਗ੍ਹਾ ਤੇ ਅੰਦਰ ਜਾ ਆ ਜਾ ਜਾ ਬੇਟਾ ਦੇ ਚਲੋ ਚਾ ਹੋ ਗਿਆ ਤੇਰਾ ਚਾ ਬੇ ਬਾਬਾ ਚਲੋ ਤੇ ਲਵ ਯੂ ਬੇਟਾ ਜੀ ਲਵ ਯੂ ਵੈਸੇ ਰਿਸਪੈਕਟਡ ਸਰ ਪਲੀਜ਼ ਅਸਾਂ ਨੂੰ ਛੋੜ ਦਿਓ ਨਾ ਪਲੀਜ਼ ਅਸਾਂ ਤੇ ਤਰਸ ਖਾਓ ਜੇ ਤੁਸੀਂ ਅਸਾਂ ਤੇ ਤਰਸ ਖਾਓਦੇ ਨਾ ਭਗਵਾਨ ਤੁਸਾਂ ਤੇ ਤਰਸ ਖਾਏਦਾ ਵੀਰ ਜੀ ਅਸੀਂ ਰਿਕੁਐਸਟ ਦੀ ਆਉਂ ਕਰਦੇ ਜੇ ਤੁਸੀਂ ਤਰਸ ਦੀ ਆਉਂ ਕਰ ਛੋੜੋ ਅਸਾਂ ਨੇ ਵੀਜ਼ਾ ਫਿਨਿਸ਼ ਹੋਣ ਤੋਂ ਪਹਿਲਾਂ ਕੈਨੇਡਾ ਦੀ ਮਹਾਨ ਧਰਤੀ ਤੇ ਜਾਣਾ ਰਾਜਾ ਬੇਟਾ ਨੂੰ ਛੋੜ ਦਿਓ ਹੈਲਪ ਚਾਹੀਦੀ ਹੈ ਇੰਸਪੈਕਟਰ ਸਾਹਿਬ ਅਸਾਂ ਦੇ ਰਾਜਾ ਬੇਟਾ ਦੀ ਫਲਾਈਟ ਤਾਂ ਮਿਸ ਹੋ ਗਈ ਜੇ ਜੇ ਕਿਤੇ ਵੀਜ਼ਾ ਵੀ ਖਤਮ ਹੋ ਗਿਆ ਨਾ ਮਿਸਟਰ ਚਾਵਲਾ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ ਉਹ ਇਹ ਸਦਮਾ ਨਹੀਂ ਸਹਿ ਸਕਣਗੇ ਇਹ ਹੁਣ ਵਿੱਚ ਚਾਵਲਾ ਕੌਣ ਆ ਗਿਆ ਮਾਈਸੈਲਫ ਮਿਸਟਰ ਚਾਵਲਾ ਪ੍ਰੋਪਰਾਈਟਰ ਚਾਵਲਾ ਫਿਸ਼ ਸੈਂਟਰ ਇੰਸਪੈਕਟਰ ਸਾਹਿਬ ਕਦੇ ਹੁਸ਼ਿਆਰਪੁਰ ਆਏ ਜੇ ਨਾ ਤਾਂ ਅਸਾਂ ਦੀ ਰੇੜੀ ਤੇ ਫਿਸ਼ ਟਿੱਕਾ ਜ਼ਰੂਰ ਖਾਇਓ ਇਹ ਅਸਾਂ ਦੀ ਗਰੰਟੀ ਜੇ ਕਿ ਤੁਸੀਂ ਘੱਟੋ ਘੱਟ 11 ਰੁਪੀਸ ਦੀ ਟਿਪ ਜ਼ਰੂਰ ਦੇ ਕੇ ਜਾਵੋਗੇ ਅਸੀਂ ਤੁਹਾਂ ਦਾ ਟਿੱਕਾ ਕਦੇ ਫਿਰ ਛਕ ਲਾਂਗੇ ਤੁਹਾਨੂੰ ਅਸੀਂ ਅੱਜ ਆਪਣੇ ਥਾਣੇ ਦਾ ਪੀਟੀ ਨਾ ਖੜਾਈਏ ਇਹ ਪੀਟੀ ਕੀ ਚੀਜ਼ ਜੇ ਪਟਾ ਟਿੱਕਾ ਇਹ ਕੋਈ ਨਵੀਂ ਡਿਸ਼ ਜੇ ਲਿਖਵਾਇਓ ਹਾਂ ਛਕਣੀ ਆ ਨਹੀਂ ਰਹਿਣ ਦੇ ਮੈਂ ਵੈਸੇ ਵੈਜੀਟੇਰੀਅਨ ਹਾਂ ਇੱਕ ਬੇਨਤੀ ਕਰਨੀ ਸੀਗੀ ਹਾਂ ਦੱਸ ਅਸਾਂ ਦੇ ਰਾਜਾ ਬੇਟਾ ਨੂੰ ਛੱਡ ਦਿਓ ਛੱਡ ਦਿੰਦੇ 20,000 ਲੱਗਣਗੇ 20,000 ਰੁਪਇਆ ਅਸਾਂ ਦਾ ਰਾਜਾ ਬੇਟਾ 4 ਸਕੁਅਰ ਫਿਟ ਦਾ ਹੈ ਇਸ ਦਾ ਮਤਲਬ ਜੇ ਤੁਸੀਂ 5,000 ਰੁਪਏ ਸਕੁਅਰ ਫਿਟ ਚਾਰਜ ਕਰ ਰਹੇ ਹੋ ਔਰ ਤੁਸੀਂ ਆਪਣਾ ਰਾਜਾ ਬੇਟਾ ਛਡਾਉਣਾ ਕਿ ਸਾਲਾ ਪਲਾਂਟ ਬੈਕ ਕਰਾਉਣਾ ਇੰਸਪੈਕਟਰ ਸਾਹਿਬ ਬਿਜ਼ਨਸ ਦਾ ਅਸੂਲ ਹੁੰਦਾ ਜੇ ਮਾਲ ਦੇਖ ਕੇ ਦਾਮ ਲਾਈਦਾ ਹੁੰਦਾ ਅਸਾਂ ਦੇ ਰਾਜਾ ਬੇਟਾ ਵਿੱਚ ਹੈ ਹੀ ਕੀ ਹੱਡੀਆਂ ਦੀ ਮੁੱਠ ਜੇ ਮੁੱਠ ਚਲੋ ਠੀਕ ਹੈ ਫਿਰ 15,000 ਚ ਗੱਲ ਪੱਕੀ 15,000 ਰੁਪਏ ਦਾ ਹੀ ਟਨ ਦਾ ਤਾਂ ਏਸੀ ਆਂਦਾ ਜੀ ਆਪਣਾ ਰਾਜਾ ਬੇਟਾ ਓਨਲੀ 51 ਕੇਜੀ ਦਾ ਹੈ ਬਸ਼ੱਕ ਤੁਸੀਂ ਤੁਲਵਾ ਕੇ ਦੇਖ ਲਵੋ ਨਾ ਸਾਲੇ ਤੋਲਣ ਨੂੰ ਮੈਂ ਇੱਥੇ ਧਰਮ ਕੰਡਾ ਖੋਲਿਆ ਹੋਇਆ ਸਰ ਗੁੱਸੀ ਕਿਉਂ ਹੁੰਦੇ ਜੇ ਕਸਟਮਰ ਨੂੰ ਪੱਕਾ ਕਰਨ ਦੀ ਗੱਲ ਕਰੋ ਨਾ ਕਸਟਮਰ ਪੱਕਾ ਕਰਨ ਨੂੰ ਮੈਂ ਇੱਥੇ ਚੁੰਨੀਆਂ ਵੇਚਦਾ ਚਲੋ ਠੀਕ ਹੈ ਨਾ ਤੁਸਾਂ ਦੀ ਨਾ ਅਸਾਂ ਦੀ 1100 ਰੁਪਏ ਚ ਗੱਲ ਮੁਕਾ ਛੱਡੋ ਹੁਣ ਇਸ ਤੋਂ ਵੱਧ ਜਿਗਰਾ ਨਹੀਂ ਹੈ ਮਿਸਟਰ ਚਾਵਲਾ ਦਾ ਇੰਸਪੈਕਟਰ ਜੋਗਿੰਦਰ ਨਾਲ ਬਾਰਗੇਨ ਸੋਚ ਲਓ ਵੀਜ਼ਾ ਖਤਮ ਹੋਣ ਦੀ ਡੇਟ ਨੇੜੇ ਤੇੜੇ ਆ ਮੰਜੋ ਇੰਸਪੈਕਟਰ ਸਾਹਿਬ ਮੰਜੋ ਚਲ ਠੀਕ ਹੈ ਫਿਰ ਆਪ ਪਰ ਬਾਹਰ ਜਾ ਕੇ ਕਿਸੇ ਕੋਲ ਬਕਵਾਸ ਨਹੀਂ ਕਰਨੀ ਹੋਰ ਮੇਰਾ ਰੇਟ ਖਰਾਬ ਕਰੇਗਾ ਹੁਣ 1100 ਚ ਗੱਲ ਪੱਕੀ ਇੱਟ ਵਰਗੀ ਉਹ ਲਿਆ ਹੋਇਆ ਤਾਂ ਰਾਜਾ ਬੇਟਾ ਪੇਮੈਂਟ ਕੈਸ਼ ਲਵੋਗੇ ਕਿ ਬਾਈ ਚੈੱਕ ਹੁਣ ਤੂੰ ਕਿਤੇ ਵਿੱਚੋਂ TDS ਰਾ ਕੱਟ ਲਈ ਬੰਦੇ ਦਾ ਪੁੱਤ ਵੜ ਕੇ 1100 ਇੱਥੇ ਧਰ ਦੇ ਨਹੀਂ ਮੈਂ ਪਿਓ ਪੁੱਤ ਨੂੰ ਇੱਥੇ ਮੂੰਹ ਤੇ ਪਾ ਲੈਣਾ ਓਏ ਹੁਣ ਫੜਾ ਵੀ ਦੇ ਤਾਇਆ ਚੁੱਕ ਲੋ ਓਏ ਹੁਣ ਸਿੱਧੀ ਤਰ੍ਹਾਂ ਨਹੀਂ ਫੜਾ ਹੁੰਦੇ ਅਸਲ ਦਾ ਅਸੂਲ ਜੇ ਅਸਲ ਦਾ ਹਮੇਸ਼ਾ ਉਹ ਕੀਤਾ ਉਹ ਕਦੇ ਨਹੀਂ ਕੀਤਾ ਹਲੋ ਜਨਾਬ ਰਾਜਾ ਬੇਟਾ ਜੀ ਐਨੇ ਇਤਨੀ ਧਨ ਦੌਲਤ ਅਸਾਂ ਨੇ ਲੁੱਟਾ ਛੱਡੀ
love you daddy ਉਹ ਬੰਦ ਕਰੋ ਚੀਕ ਚਿਆੜਾ ਤੁਹਾਡੀ ਚੁੰਮਾ ਚੱਟੀ ਨੇ ਮੇਰੇ ਠੰਡ ਦਾ ਮਾਹੌਲ ਖਰਾਬ ਕਰਕੇ ਰੱਖ ਦੇਣਾ ਦਵਾ ਮੈਂ ਤੋਂ ਰਿਸਪੈਕਟਡ ਸਰ ਜੀ ਰਾਜਾ ਬੇਟਾ ਦਾ ਪਾਸਪੋਰਟ ਤੇ ਦੇ ਦਿਓ ਦੇ ਦੇਵਾਂਗੇ ਪਾਸਪੋਰਟ ਵੀ ਜਾਓ ਪਹਿਲਾਂ 50,000 ਰੁਪਏ ਲੈ ਕੇ ਆਓ 50,000 ਆਹੋ ਬਟਵਾਏ ਬਿਜ਼ਨਸ ਦਾ ਅਸੂਲ ਹੈ ਮਾਲ ਦੇਖ ਕੇ ਦਾਮ ਲਾਈਦਾ ਲੋਕੀ 30-30 ਲੱਖ ਰੁਪਏ ਚੱਕੀ ਫਿਰਦੇ ਕੈਨੇਡਾ ਦੇ ਵੀਜ਼ੇ ਦਾ ਮੈਂ ਤਾਂ ਫਿਰ 50,000 ਮੰਗਿਆ ਦਫਾ ਹੋ ਜਾਓ ਉੱਥੋਂ ਤੁਸੀਂ ਰਾਜਾ ਬੇਟਾ ਨੂੰ ਇਸ ਤਰ੍ਹਾਂ ਦਦਾ ਨਹੀਂ ਦੇ ਸਕਦੇ ਅਗਰ ਰਾਜਾ ਬੇਟਾ ਕੈਨੇਡਾ ਨਹੀਂ ਜਾਏਦਾ ਤਾਂ ਤੁਹਾਨੂੰ ਵੀ ਕਦੇ ਲਹਿਰੇ ਦਾਦੇ ਦੀ ਟਿਕਟ ਨਹੀਂ ਮਿਲੇਗੀ ਇਹ ਰਾਜਾ ਬੇਟਾ ਦੀ ਸਾਲਿਆਂ ਦੀ ਮਾਇਆ ਚੋਂ ਵੀ ਮੱਛੀ ਦੀ ਮੁਸ਼ਕ ਆਉਂਦੀ ਆ ਐਕਸਕਿਊਜ਼ ਮੀ ਓਏ ਹੁਣ ਕੀ ਹੋ ਗਿਆ 50 ਰੁਪਏ ਖੁੱਲੇ ਜੇ ਤੁਹਾਡੇ ਕੋਲ ਕਿਉਂ ਅਸਾਂ ਨੇ ਆਪਣੀ ਗੱਡੀ ਦੇ ਵਿੱਚ ਪੈਟਰੋਲ ਪਵਾਉਣਾ ਹੈ ਸਾਲਿਓ ਪਾ ਚਲੋ ਪਾ ਚਲੋ